ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਜੱਟੀ ਦੀ ਪੰਜਾਬੀ ਰਸੋਈ 'ਚ। ਅੱਜ ਮੈਂ ਹਾਜ਼ਰ ਹੋਈ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਬਣਾਵਾਂਗੇ ਮੋਜ਼ਰੇਲਾ ਚੀਜ਼। ਘਰੇ ਮੋਜ਼ਰੇਲਾ ਚੀਜ਼ ਬਣਾਉਣਾ ਬਹੁਤ ਹੀ ਬੈਨੀਫੀਸ਼ੀਅਲ ਹੈ। ਅੱਜ ਕੱਲ੍ਹ ਮੋਜ਼ਰੇਲਾ ਚੀਜ਼ ਬਹੁਤ ਹੀ ਡਿਸ਼ਿਸ ਦੇ ਵਿੱਚ ਯੂਜ਼ ਹੁੰਦਾ, ਜਿਸ ਤਰ੍ਹਾਂ ਪੀਜ਼ਾ, ਬਰਗਰ, ਗਾਰਲਿਕ ਬ੍ਰੈਡ। ਬੱਚੇ ਬਹੁਤ ਹੀ ਮੋਜ਼ਰੇਲਾ ਚੀਜ਼ ਨੂੰ ਪਸੰਦ ਕਰਦੇ ਹਨ। ਇਸ ਨਾਲ ਇੱਕ ਤਾਂ ਆਪਾਂ ਬਹੁਤ ਹੀ ਸਸਤੇ ਰੇਟ ਵਿੱਚ ਘਰੇ ਮੋਜ਼ਰੇਲਾ ਚੀਜ਼ ਤਿਆਰ ਕਰ ਸਕਦੇ ਹਾਂ, ਦੂਸਰਾ ਬੱਚਿਆਂ ਨੂੰ ਫਰੈਸ਼ ਦੇ ਸਕਦੇ ਹਾਂ। ਬਾਹਰੋਂ ਲਿਆਂਦਾ ਮੋਜ਼ਰੇਲਾ ਚੀਜ਼ ਸਾਨੂੰ ਬੇਹੱਥ ਬੱਚਿਆਂ ਨੂੰ ਖਵਾਉਣਾ ਪੈਂਦਾ ਹੈ। ਚਲੋ ਅੱਜ ਆਪਾਂ ਤਿਆਰ ਕਰਦੇ ਹਾਂ। ਇਸ ਲਈ ਮੈਂ 1 ਲੀਟਰ ਦੁੱਧ ਲਿਆ ਹੈ। ਇਹ ਸ਼ੋਰਟੀ ਹੋਣੀ ਚਾਹੀਦੀ ਹੈ ਕਿ ਦੁੱਧ ਵਧੀਆ ਕੁਆਲਿਟੀ ਦਾ ਹੀ ਹੋਣਾ ਚਾਹੀਦਾ ਹੈ, ਮਤਲਬ ਫੁੱਲ ਕਰੀਮ ਹੋਣਾ ਚਾਹੀਦਾ ਹੈ। ਇਸ ਲਈ ਸਭ ਤੋਂ ਪਹਿਲਾਂ ਦੁੱਧ ਨੂੰ ਕੋਸਾ ਕਰਨਾ ਹੈ। ਦੁੱਧ ਨੂੰ ਉਬਾਲ ਨਹੀਂ ਦੇਣਾ, ਕਿਉਂਕਿ ਆਪਾਂ ਪਨੀਰ ਨਹੀਂ ਬਣਾਉਣ ਜਾ ਰਹੇ, ਆਪਾਂ ਮੋਜ਼ਰੇਲਾ ਚੀਜ਼ ਬਣਾਉਣਾ ਹੈ। ਪਰ ਜੇਕਰ ਤੁਸੀਂ ਪਨੀਰ ਬਣਾਉਣ ਦੀ ਵਿਧੀ ਸਿੱਖਣੀ ਹੋਵੇ ਤਾਂ ਮੈਂ ਇਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਅਤੇ ਆਈ ਬਟਨ ਵਿੱਚ ਦੇ ਦੇਵਾਂਗੀ। ਉਸ ਤੋਂ ਤੁਸੀਂ ਜਾ ਕੇ ਪਨੀਰ ਅਤੇ ਪਨੀਰ ਦੇ ਪਕੌੜੇ ਬਣਾਉਣੇ ਸਿੱਖ ਸਕਦੇ ਹੋ। ਚਲੋ ਆਪਾਂ ਵੱਧਦੇ ਹਾਂ ਮੋਜ਼ਰੇਲਾ ਚੀਜ਼ ਵੱਲ। ਦੁੱਧ ਨੂੰ ਸਿਰਫ ਆਪਾਂ ਕੋਸਾ ਕਰਨਾ ਹੈ। ਕੋਸਾ ਕਰਨ ਤੋਂ ਬਾਅਦ ਗੈਸ ਦੀ ਫਲੇਮ ਬਿਲਕੁਲ ਹੀ ਸਿਮ ਕਰ ਦੇਣੀ ਹੈ। ਦੁੱਧ ਦੇ ਕੋਸੇਪਣ ਨੂੰ ਚੈੱਕ ਕਰਨ ਦੇ ਲਈ ਆਪਾਂ ਉਂਗਲਾਂ ਨੂੰ ਡਿਪ ਕਰਕੇ ਦੇਖ ਸਕਦੇ ਹਾਂ। ਇਸ ਤੋਂ ਪਹਿਲਾਂ ਹੱਥ ਪੂਰੀ ਤਰ੍ਹਾਂ ਸਾਫ਼ ਹੋਣਾ ਚਾਹੀਦਾ ਹੈ। ਦੇਖੋ, ਇਸ ਤਰ੍ਹਾਂ ਉਂਗਲਾਂ ਨੂੰ ਦੁੱਧ ਵਿੱਚ ਡੁਬੋ ਕੇ ਮੈਂ ਦੇਖਿਆ ਹੈ ਕਿ ਮੇਰੀਆਂ ਉਂਗਲਾਂ ਦੁੱਧ ਦੀ ਗਰਮਾਹਟ ਨੂੰ ਸਹਿਣ ਕਰ ਰਹੀਆਂ ਹਨ। ਹੁਣ ਮੈਂ ਗੈਸ ਦੀ ਫਲੇਮ ਬਿਲਕੁਲ ਹੀ ਸਿਮ ਕਰ ਦਿੱਤੀ ਹੈ ਅਤੇ ਇਸ ਵਿੱਚ ਮੈਂ ਸਿਰਕਾ ਪਾ ਕੇ ਦੁੱਧ ਨੂੰ ਫਟਾਵਾਂਗੀ। 1 ਕਿਲੋ ਦੁੱਧ ਦੇ ਲਈ ਮੈਂ 6 ਚਮਚ ਸਿਰਕੇ ਦੇ ਲਏ ਹਨ, ਨੋਰਮਲ ਚਮਚ ਜਿਹੜੇ ਆਪਾਂ ਖਾਣ ਲਈ ਯੂਜ਼ ਕਰਦੇ ਹਾਂ। ਸਿਰਕੇ ਨੂੰ ਥੋੜ੍ਹਾ ਵਿੱਚ ਪਾ ਕੇ ਦੁੱਧ ਨੂੰ ਹਿਲਾਉਂਦੇ ਜਾਓ। ਇਸ ਤਰ੍ਹਾਂ 1 ਤੋਂ 1.5 ਮਿੰਟ ਦੇ ਵਿੱਚ ਚੀਜ਼ ਬਣਨਾ ਸਟਾਰਟ ਹੋ ਜਾਵੇਗਾ। ਦੇਖੋ, ਹਿਲਾਉਂਦਿਆਂ ਚੀਜ਼ ਬਣਨਾ ਸਟਾਰਟ ਹੋ ਚੁੱਕਿਆ ਹੈ। ਇਸ ਤਰ੍ਹਾਂ 1-1.5 ਮਿੰਟ ਵਿੱਚ ਹੀ ਚੀਜ਼ ਬਣ ਗਿਆ ਹੈ। ਦੇਖੋ ਦੋਸਤੋ, ਚੀਜ਼ ਬਣ ਕੇ ਤਿਆਰ ਹੋ ਗਿਆ ਹੈ। ਹੁਣ ਇਸ ਦਾ ਪਾਣੀ ਅਲੱਗ ਕਰ ਲਵਾਂਗੇ। ਇਹ ਪਾਣੀ ਨੂੰ ਸੁੱਟਣਾ ਨਹੀਂ ਹੈ, ਕਿਉਂਕਿ ਪਾਣੀ ਬਹੁਤ ਹੀ ਹੈਲਦੀ ਹੁੰਦਾ ਹੈ। ਇਸ ਨੂੰ ਨਾਨ ਬਣਾਉਣ ਦੇ, ਸਬਜ਼ੀ ਬਣਾਉਣ ਦੇ ਜਾਂ ਆਟਾ ਗੁੰਨਣ ਦੇ ਕੰਮ ਵੀ ਲਿਆਂਦਾ ਜਾ ਸਕਦਾ ਹੈ। ਇਸ ਨੂੰ ਹੁਣ ਇੱਕ ਛਾਨਣੀ ਲੈ ਕੇ ਉਹਦੇ ਨਾਲ ਪਾਣੀ ਨੂੰ ਵੱਖਰਾ ਕਰ ਲਵਾਂਗੇ। ਦੇਖੋ, ਚੀਜ਼ ਵਿੱਚ ਕਿੰਨੀ ਇਲਾਸਟਿਕ ਹੈ। ਬਿਲਕੁਲ ਮਾਰਕੀਟ ਦੇ ਮੋਜ਼ਰੇਲਾ ਚੀਜ਼ ਦੀ ਤਰ੍ਹਾਂ ਹੀ ਤਿਆਰ ਹੋਵੇਗਾ। ਇਸ ਨੂੰ ਹੁਣ ਗਰਮ ਪਾਣੀ ਵਿੱਚ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ। ਧਿਆਨ ਨਾਲ ਨਿਚੋੜਨਾ, ਕਿਉਂਕਿ ਚੀਜ਼ ਬਹੁਤ ਗਰਮ ਹੈ। ਹੁਣ ਚੱਲਦੇ ਹਾਂ ਅਗਲੇ ਪ੍ਰੋਸੈਸ ਵੱਲ। ਇੱਕ ਭਾਂਡੇ ਵਿੱਚ ਮੈਂ ਪਾਣੀ ਗਰਮ ਕਰ ਲਿਆ ਹੈ। ਹੁਣ ਚੀਜ਼ ਬਾਲ ਨੂੰ ਇਹਦੇ ਵਿੱਚ ਪਾ ਦੇਵਾਂਗੇ। ਗਰਮ ਪਾਣੀ ਵਿੱਚ ਚੰਗੀ ਤਰ੍ਹਾਂ ਡੁਬੋ ਕੇ ਚੀਜ਼ ਵਿਚਲੇ ਖੱਟੇਪਣ ਨੂੰ ਦੂਰ ਕਰਨਾ ਹੈ। ਜੇਕਰ ਇਸ ਦਾ ਖੱਟਾਪਣ ਦੂਰ ਨਾ ਹੋਇਆ ਤਾਂ ਇਸ ਦਾ ਸਵਾਦ ਵਧੀਆ ਨਹੀਂ ਬਣਦਾ। ਇਸ ਨੂੰ ਚੰਗੀ ਤਰ੍ਹਾਂ ਨਿਚੋੜਨਾ ਹੈ। ਇਸ ਨੂੰ ਚੰਗੀ ਤਰ੍ਹਾਂ ਖਿੱਚ ਕੇ ਨਿਚੋੜਨਾ ਹੈ। ਇਸ ਪ੍ਰੋਸੈਸ ਨੂੰ 2 ਵਾਰੀ ਕਰਨਾ ਹੈ। ਹੁਣ ਇਸ ਚੀਜ਼ ਨੂੰ ਠੰਡੇ ਪਾਣੀ ਵਿੱਚ ਪਾਉਣਾ ਹੈ। ਪਾਣੀ ਬਿਲਕੁਲ ਠੰਡਾ ਹੋਣਾ ਚਾਹੀਦਾ ਹੈ। ਇਸ ਨੂੰ ਠੰਡੇ ਪਾਣੀ ਵਿੱਚ ਪਾ ਕੇ ਫਿਰ ਚੰਗੀ ਤਰ੍ਹਾਂ ਨਿਚੋੜਾਂਗੇ। ਜਿਸ ਤਰ੍ਹਾਂ ਗਰਮ ਪਾਣੀ ਵਿੱਚ ਚੰਗੀ ਤਰ੍ਹਾਂ ਭਿਓਂ ਕੇ ਮਲ ਕੇ ਨਿਚੋੜਿਆ ਹੈ, ਉਸੇ ਤਰ੍ਹਾਂ ਠੰਡੇ ਪਾਣੀ ਵਿੱਚ ਵੀ ਪੂਰੀ ਤਰ੍ਹਾਂ ਇਸ ਨੂੰ ਖੋਲ ਕੇ ਖਿੱਚ ਕੇ ਨਿਚੋੜਨਾ ਹੈ। ਠੰਡੇ ਪਾਣੀ ਵਿੱਚੋਂ ਚੀਜ਼ ਨੂੰ ਨਿਚੋੜਨ ਤੋਂ ਬਾਅਦ ਇਸ ਚੀਜ਼ ਬਾਲ ਨੂੰ ਇੱਕ ਪਲਾਸਟਿਕ ਦੇ ਥੈਲੀ ਵਿੱਚ ਪੂਰੀ ਤਰ੍ਹਾਂ ਲਪੇਟ ਕੇ
ਫਰੀਜ਼ਰ ਵਿੱਚ ਰੱਖ ਦੇਣਾ ਹੈ। ਇਸ ਨੂੰ ਘੱਟ ਤੋਂ ਘੱਟ 2-3 ਘੰਟੇ ਲਈ ਫਰੀਜ਼ਰ ਵਿੱਚ ਰੱਖਣਾ ਹੈ। ਦੇਖੋ ਫਰੀਜ਼ਰ ਵਿੱਚੋਂ ਮੈਂ ਚੀਜ਼ ਬਾਲ ਨੂੰ ਕੱਢ ਲਿਆ ਹੈ। ਹੁਣ ਇਸ ਨੂੰ ਬਿੱਲੀ ਕਸ਼ ਕਰਾਂਗੇ। ਦੇਖੋ ਪੂਰੀ ਤਰ੍ਹਾਂ ਬਾਜ਼ਾਰ ਦੇ ਮੋਜ਼ਰੇਲਾ ਚੀਜ਼ ਦੀ ਤਰ੍ਹਾਂ ਹੀ ਜੰਮਿਆ ਹੈ। ਲਓ ਜੀ, ਆਪਣਾ ਮੋਜ਼ਰੇਲਾ ਚੀਜ਼ ਤਿਆਰ ਹੈ। ਇਸ ਤੋਂ ਮੈਂ ਗਾਰਲਿਕ ਬ੍ਰੈਡ ਤਿਆਰ ਕੀਤਾ ਹੈ। ਦੋਸਤੋ, ਤੁਸੀਂ ਇਸ ਮੋਜ਼ਰੇਲਾ ਚੀਜ਼ ਦੀ ਕੁਆਲਿਟੀ ਇਸ ਗਾਰਲਿਕ ਬ੍ਰੈਡ ਤੋਂ ਦੇਖ ਸਕਦੇ ਹੋ। ਦੋਸਤੋ, ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਕਮੈਂਟ ਕਰਕੇ ਦੱਸਣਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਜੇਕਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਤਾਂ ਕਿ ਮੇਰੇ ਅਗਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ।